That's so pretty. It's matching your titri baithi di hai. Ji, assalam alaikum and welcome back to my YouTube channel. ਬਟਸਮ ਅੱਜ ਤੁਸੀਂ ਸਾਨੂੰ ਕਿੱਥੇ ਲੈ ਕੇ ਆਇਓ? ਅਸਲਾਮ ਅਲੈਕਮ ਐਂਡ ਵੈਲਕਮ ਬੈਕ ਟੂ ਮਾਈ ਯੂਟਿਊਬ ਚੈਨਲ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਵਾਸ਼ਿੰਗਟਨ ਸਕੁਅਰ ਪਾਰਕ ਦੇ ਵਿੱਚ, ਜਿਹੜਾ ਗ੍ਰੀਨਰ ਵਿਲੇਜ ਦੇ ਵਿੱਚ ਜਿਹੜਾ ਪ੍ਰੈਜੀਡੈਂਟ ਅਮੈਰੀਕਨ ਪ੍ਰੈਜੀਡੈਂਟ ਵਾਸ਼ਿੰਗਟਨ ਉਹਦੇ ਨਾਂ ਦੇ ਉੱਤੇ ਬਣਾਇਆ ਦਾ ਇਹਨਾਂ ਨੇ। ਅਤੇ ਅਰਲੀ 70s ਦੇ ਵਿੱਚ ਇੱਥੇ ਲੋਕ ਪੀਲੇਜਰ ਕਾਰਨ ਕਾਫੀ ਲੋਕ ਮਰ ਗਏ ਸਨ, ਉਹਨਾਂ ਨੂੰ ਇੱਥੇ ਬੈਰੀ ਵੀ ਕੀਤਾ ਗਿਆ। ਉਹਦੀ ਵਜ੍ਹਾ ਤੋਂ ਇਹ ਬੜਾ ਫੇਮਸ ਹੈ ਕਿ ਜੇ ਇੱਥੇ ਬੜੇ ਰੂਹਾਂ ਬਦਰੂਹਾਂ ਆਉਂਦੀਆਂ ਨੇ, ਰਾਤ ਨੂੰ ਆਉਂਦੀਆਂ ਜਾਂਦੀਆਂ ਨੇ, ਇਹ ਵੀ ਕੁਛ ਸੁਣਨ 'ਚ ਆਇਆ ਇਹਦੇ ਬਾਰੇ 'ਚ। ਅਤੇ ਨਾਲੇ ਇੱਥੇ ਲੋਕਾਂ ਨੂੰ ਉਸ ਦੌਰ ਦੇ ਵਿੱਚ ਹੈਂਗ ਵੀ ਕੀਤਾ ਜਾਂਦਾ ਸੀ ਇੱਥੇ, ਯਾਨੀ ਕਿ ਸੂਲੀ 'ਤੇ ਚੜ੍ਹਾਇਆ ਜਾਂਦਾ ਸੀ ਲੋਕਾਂ ਨੂੰ ਇੱਥੇ। ਅਤੇ ਇਹ ਉਸ ਵਜ੍ਹਾ ਤੋਂ ਵੀ ਬੜਾ ਫੇਮਸ ਹੈ। ਅਤੇ ਚਲਾਓ ਤੁਹਾਨੂੰ ਇਹਦੀ ਅੱਜ ਅਸੀਂ ਸੈਰ ਕਰਵਾਉਂਦੇ ਹਾਂ। ਇਹ ਜਿਹੜਾ ਪਾਰਕ ਹੈ ਐਕਚੁਅਲੀ ਗ੍ਰੀਨਰ ਵਿਲੇਜ ਦੇ ਵਿੱਚ, ਇੱਥੋਂ ਪੰਜਾਬ ਨਿਊ ਸਟਾਰਟ ਵੀ ਹੁੰਦਾ ਇੱਥੋਂ, ਅਤੇ ਸਮਝ ਲੱਗ ਕੇ ਖਤਮ ਵੀ ਹੁੰਦਾ। ਅਤੇ ਇੱਕ ਸਾਈਡ 'ਤੇ ਤੁਹਾਨੂੰ ਇਹ ਮੇਰੇ ਪਿੱਛੇ ਨਜ਼ਰ ਆ ਰਹੀ ਹੈ NYU ਦੀ ਯੂਨੀਵਰਸਿਟੀ, ਬੜੀ ਫੇਮਸ ਜਿਹੜੀ ਹੈ ਸਾਰੀ, ਉਹ ਪਿਛਲੇ ਪਾਸੇ ਤੁਹਾਨੂੰ ਉਹ ਨਜ਼ਰ ਆਏਗੀ ਇੱਧਰ। ਇਸ ਸਾਈਡ 'ਤੇ ਤੁਸੀਂ ਬਰਾਡਵੇ, ਇਸ ਸਾਈਡ 'ਤੇ ਵੈਸਟ ਸਾਈਡ ਦੀ ਤਰਫ 6th Avenue ਹੈ ਇਹਦੇ। ਅਤੇ ਆਹ ਪਿੱਛੇ ਵੇਖੋ, ਆ ਉਹਨਾਂ ਦੀ ਯਾਦ ਦੇ ਵਿੱਚ ਫਾਊਂਟੇਨ ਵੀ ਨਾ ਲਾਇਆ ਦਾ ਪਿੱਛੇ, ਇੱਥੇ ਲੋਕ ਗਰਮੀ ਹੈ ਅੱਜ ਕੱਲ੍ਹ, ਇੰਜੋਏ ਕਰ ਰਹੇ ਨੇ ਬਹਿ ਕੇ ਇੱਥੇ। ਓਕੇ, ਕੋਈ ਬਾਤ ਨਹੀਂ। ਲੇਕਿਨ ਸਾਡਾ ਇੱਥੇ ਆ ਕੇ ਕੋਈ ਐਕਸਪੀਰੀਅੰਸ ਚੰਗਾ ਨਹੀਂ ਰਿਹਾ, ਉਹਦੀ ਵਜ੍ਹਾ ਹੈ ਕਿ ਇੱਥੇ ਤਕਰੀਬਨ 60% ਲੋਕ ਬਹਿ ਕੇ ਅਤੇ ਭੀੜ ਪੀਂਦੇ ਨੇ। ਤੁਸੀਂ ਜਦੋਂ ਹੀ ਇੰਟਰ ਹੁੰਦੇ ਹੋ ਪਾਰਕ ਦੇ ਵਿੱਚ, ਤਾਂ ਤੁਹਾਨੂੰ ਦਿਮਾਗ ਨੂੰ ਭੀੜ ਚੜ੍ਹਨਾ ਸ਼ੁਰੂ ਹੋ ਜਾਂਦੀ ਹੈ, ਅਤੇ ਜ਼ਿਆਦਾ ਹੋਮਲੈਸ ਪੀਪਲ ਵੀ ਇੱਥੇ ਬੈਠੇ ਨੇ। ਅਤੇ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੋਅ ਕਰਨਾ ਪਿਆ, ਲੇਕਿਨ ਵੇਖਣ ਨੂੰ ਪਾਰਕ ਅੱਛਾ ਲੱਗ ਰਿਹਾ, ਲੇਕਿਨ ਜਦੋਂ ਤੁਸੀਂ ਇੱਥੇ ਆਓਗੇ ਤਾਂ ਤੁਹਾਨੂੰ ਬਹੁਤ ਪਤਾ ਚੱਲ ਜਾਏਗਾ ਕਿ ਕਿਹੋ ਜਿਹੀ ਤੁਹਾਨੂੰ ਇੱਥੇ ਦੀ ਏਅਰ ਮਿਲਣੀ ਹੈ। ਤੁਹਾਨੂੰ ਸਾਰੀ ਭੀੜ ਦੇ ਧੂੰਏ ਦੇ ਨਾਲ ਤੁਹਾਨੂੰ ਭਰੀ ਦੀ ਹੋਈ ਤੁਹਾਨੂੰ ਇੱਥੇ ਏਅਰ ਲੱਭੇਗੀ। ਅਤੇ ਬਾਕੀ ਜਿਹੜਾ ਹੈ ਜਗ੍ਹਾ ਲੋਕੇਸ਼ਨ 'ਤੇ ਪਾਰਕ ਬਣਿਆ ਦਾ, ਅਤੇ ਬੜਾ ਹੀ ਖੂਬਸੂਰਤ ਜਗ੍ਹਾ ਹੈ, ਦਾਰ ਛੋਟੀਆਂ ਛੋਟੀਆਂ ਬਿਲਡਿੰਗਾਂ ਨੇ, ਅਤੇ ਤੁਸੀਂ ਵੈਸੇ ਇੰਜੋਏ ਵੀ ਕਰੋਗੇ, ਅੱਛਾ ਵੀ ਲੱਗੇਗਾ ਤੁਹਾਨੂੰ। ਅਤੇ ਤੁਹਾਨੂੰ ਮੈਂ ਦੱਸਦਾ ਜਾਵਾਂ, ਇੱਥੇ ਬਿਲ ਸਮਿਥ ਦੀ ਮੂਵੀ ਜਿਹੜੀ ਹੈ ਨਾ I Am Legend, ਉਹ ਵੀ ਇੱਥੇ ਸ਼ੂਟ ਹੋਈ ਦੀ ਹੈ। ਉਹ ਜਿਹੜੀ ਵਾਸ਼ਿੰਗਟਨ ਪਾਰਕ ਜਿਹੜਾ ਨੌਰਥ ਹੈ ਨਾ, ਉਹਦੇ ਉੱਤੇ ਉਹ ਘਰ ਜਿੱਥੇ ਉਹਨਾਂ ਨੇ ਸ਼ੂਟ ਕੀਤਾ ਸੀ ਆ ਕੇ ਇਸ ਮੂਵੀ, ਅਤੇ ਇਹਦੀ ਵਜ੍ਹਾ ਤੋਂ ਮੇਰਾ ਲੋਕ ਜ਼ਿਆਦਾ ਫੇਮਸ ਹੈ ਉਸ ਵਜ੍ਹਾ ਤੋਂ।
ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਜਿਹੜਾ ਬੈੱਲ ਵਾਲਾ ਬਟਨ ਹੈ ਉਹਨੂੰ ਵੀ ਪਲੀਜ਼ ਦੱਬ ਦੇਵੋ ਤਾਂ ਕਿ ਤੁਸੀਂ ਜੋ ਹੀ ਮੇਰੀ ਵੀਡੀਓ ਅਪਲੋਡ ਹੋਵੇ ਤਾਂ ਤੁਹਾਨੂੰ ਨੋਟੀਫਿਕੇਸ਼ਨ ਉਹਦੇ ਮਿਲ ਜਾਣ। ਤੁਹਾਨੂੰ ਮਿਲਦੇ ਹਾਂ ਇਨਸ਼ਾਅੱਲਾ ਨੈਕਸਟ ਵੀਡੀਓ ਦੇ ਵਿੱਚ। ਵੈਰੀ ਸੋਨ, ਉਸ ਵਕਤ ਤੱਕ ਅੱਲਾਹ। That's a good point.